प्यारे बच्चों जी आया नू ट्रायंगल्स नाल जुड़े हुए एक्स्ट्रा सवालों के कुछ होर सवाल इस वीडियो में लैके आए हैं दसवीं क्लास के। इस ज़्यादातर सवाल जो पाइथागोरस थ्योरम ने वो आधार पर ने तुहाडे अभ्यास लिए काफ़ी लाहेवंद रहेंगे। दे विल बी वेरी यूजफुल टू यू फॉर प्रैक्टिसिंग योर पाइथागोरस थ्योरम फॉर क्लास 10th। लेट अस सी दिस फर्स्ट क्वेश्चन। इन ट्राइंगल ए बी सी, ए बी इज इक्वल टू सी एंड बी डी इज परपेंडिकुलर टू ए सी। ए बी इज इक्वल टू ए सी एंड बी डी इज परपेंडिकुलर टू ए सी। प्रूव दैट बी डी स्क्वेयर माइनस सी डी स्क्वेयर इज इक्वल टू टू सी डी इंटू ए डी। गिवन ट्राइंगल ए बी सी, ए बी इज इक्वल टू ए सी एंड बी डी परपेंडिकुलर ए सी। इन ट्राइंगल ए बी डी, बी डी स्क्वेयर इज इक्वल टू ए बी स्क्वेयर माइनस ए डी स्क्वेयर। ए बी स्क्वेयर माइनस ए डी स्क्वेयर इज इक्वल टू ए सी स्क्वेयर माइनस ए डी स्क्वेयर बिकॉज ए बी इज इक्वल टू ए सी। सो ए बी की जगह ए सी पा दिता। नाओ ए सी इज इक्वल टू ए डी प्लस डी सी। सो ए डी प्लस डी सी होल स्क्वेयर माइनस ए डी स्क्वेयर। सो ए डी स्क्वेयर प्लस सी डी स्क्वेयर प्लस टू ए डी सी डी माइनस ए डी स्क्वेयर। सो माइनस ए डी स्क्वेयर प्लस ए डी स्क्वेयर कट गए और बी डी स्क्वेयर इज इक्वल टू, वी स्टार्टेड विद बी डी स्क्वेयर, बी डी स्क्वेयर इज इक्वल टू सी डी स्क्वेयर प्लस टू ए डी सी डी और बी डी सी डी इधर आ गया, सी डी स्क्वेयर लेफ्ट साइड पे आ गया। सो बी डी स्क्वेयर माइनस सी डी स्क्वेयर इज इक्वल टू टू ए डी सी डी। सो बड़ा सिंपल जहा सवाल सी वैसे, पर इट इज़ वर्थ प्रैक्टिसिंग। सो यह सवाल भी इस तरह के आ सकते हैं। और दूसरा सवाल करिए। इन ट्रायंगल ए बी सी, एंगल ए इज इक्वल टू 90 डिग्री, सी ए इज इक्वल टू ए बी, सी ए इज इक्वल टू ए बी नॉट ए डी, ए बी एंड डी इज़ अ पॉइंट ऑन ए बी प्रोड्यूस्ड, ए बी प्रोड्यूस्ड, ए बी एक्सटेंड किया गया बताया गया, डी इज़ अ पॉइंट ऑन दैट। प्रूव दैट डी सी स्क्वेयर माइनस बी डी स्क्वेयर, डी सी स्क्वेयर माइनस बी डी स्क्वेयर इज इक्वल टू टू ए बी इंटू ए डी। Given triangle ABC, CA is equal to AB, angle A is equal to 90 degree. To prove DC square minus BD square is equal to AB into AD, left hand side is equal to DC square minus BD square. So DC square is equal to CA square jama AB square, AD square, CA square jama AD square minus BD square, CA square plus AD square is equal to ए डी इज इक्वल टू ए बी जमा बी डी, ए बी जमा बी डी होल स्क्वेयर माइनस बी डी स्क्वेयर, सी ए स्क्वेयर प्लस ए बी स्क्वेयर प्लस बी डी स्क्वेयर प्लस टू ए बी बी डी माइनस बी डी स्क्वेयर। सो बी डी स्क्वेयर प्लस बी डी स्क्वेयर माइनस कट गया। सी ए इज इक्वल टू ए बी, सी ए इज इक्वल टू ए बी, सो सी ए की जगह ए बी लिख लिया, ए बी स्क्वेयर प्लस ए बी स्क्वेयर प्लस टू ए बी, टू ए बी बी डी। सो अगर टू ए बी स्क्वेयर प्लस टू ए बी बी डी, सो टू ए बी बार आ गया कॉमन, टू ए बी, ए बी प्लस बी डी, सो ए बी प्लस बी डी इज ए डी। सो दिस बिकम्स टू ए बी इंटू ए डी इज इक्वल टू राइट हैंड साइड। सो अभी थोड़ा सिंपल जहा सवाल सी वैसे, बट अगेन जिन्ना अभ्यास करोगे बच्चे उन्ना ही थोड़े लिए चंगा है। आओ अगला सवाल देखिए। इन एन आइसोसेल्स ट्रायंगल, जेदियाँ दो भुजावां समान होन, ए बी इज इक्वल टू ए सी, ए बी इज इक्वल टू ए सी एंड डी इज़ अ पॉइंट ऑन बी सी प्रोड्यूस्ड, डी इज़ अ पॉइंट ऑन बी सी प्रोड्यूस्ड। प्रूव दैट ए डी स्क्वेयर इज इक्वल टू ए डी स्क्वेयर इज इक्वल टू ए सी स्क्वेयर प्लस बी डी इंटू सी डी। गिवन ट्रायंगल ए बी सी, ए बी इज इक्वल टू ए सी, ए बी ए सी के बराबर है, ए डी मीट्स बी सी प्रोड्यूस्ड एट डी, ए डी मीट्स बी सी प्रोड्यूस्ड एट डी। सो थोड़ी असी इतने कंस्ट्रक्शन करांगे, ड्रॉ ए ई परपेंडिकुलर बी सी, ड्रॉ ए ई परपेंडिकुलर बी सी। बिकॉज ट्रायंगल ए बी सी इज आइसोसेल्स देयरफॉर आल्टीट्यूड विल आल्सो बी बाइसेक्टर ऑफ साइड। आइसोसेल्स विच की होंदा है, जे तुसी इहदा बाइसेक्टर ड्रॉ करोगे साइड का तो परपेंडिकुलर होएगा,
ਤੇ ਜੇ ਪਰਪੈਂਡੀਕੁਲਰ ਡਰਾ ਕਰੋਗੇ ਤੇ ਉਹ ਸਾਈਡ ਜਿਹੜੀ ਬੇਸ ਹੈਗਾ ਆਧਾਰ ਹੈ ਉਹਦਾ ਬਾਈਸੈਕਟਰ ਹੋਏਗਾ ਉਹਨੂੰ ਦੋ ਸਾਈਡਾਂ 'ਚ ਵੰਡੇਗਾ ਦਿਸ ਇੰਪਲਾਈਜ਼ ਬੀ ਈ ਇਜ਼ ਇਕੁਅਲ ਟੂ ਈ ਸੀ ਆਹ ਹੁਣ ਦੇਖੀਏ ਏ ਡੀ ਸਕੁਅਰ ਤੋਂ ਸਟਾਰਟ ਕਰਦੇ ਹਾਂ ਏ ਡੀ ਸਕੁਅਰ ਇਜ਼ ਇਕੁਅਲ ਟੂ ਏ ਡੀ ਸਕੁਅਰ ਇਜ਼ ਇਕੁਅਲ ਟੂ ਹੈਗਾ ਏ ਡੀ ਸਕੁਅਰ ਇਜ਼ ਇਕੁਅਲ ਟੂ ਏ ਈ ਸਕੁਅਰ ਜਮ੍ਹਾਂ ਈ ਡੀ ਸਕੁਅਰ ਏ ਈ ਸਕੁਅਰ ਜਮ੍ਹਾਂ ਈ ਡੀ ਸਕੁਅਰ ਸੋ ਏ ਈ ਸਕੁਅਰ ਕਿਹਦੇ ਬਰਾਬਰ ਹੈ ਏ ਈ ਸਕੁਅਰ ਇਜ਼ ਇਕੁਅਲ ਟੂ ਏ ਸੀ ਸਕੁਅਰ ਮਾਈਨਸ ਈ ਸੀ ਸਕੁਅਰ ਏ ਸੀ ਸਕੁਅਰ ਮਾਈਨਸ ਈ ਸੀ ਸਕੁਅਰ ਸੋ ਏ ਸੀ ਸਕੁਅਰ ਮਾਈਨਸ ਈ ਸੀ ਸਕੁਅਰ ਪਲੱਸ ਏ ਡੀ ਸਕੁਅਰ ਇਹ ਹੋ ਗਿਆ ਏ ਸੀ ਸਕੁਅਰ ਪਲੱਸ ਈ ਡੀ ਥੋੜ੍ਹਾ ਐਡਜਸਟਮੈਂਟ ਕੀਤੀ ਏ ਸੀ ਸਕੁਅਰ ਪਲੱਸ ਈ ਡੀ ਸਕੁਅਰ ਮਾਈਨਸ ਈ ਸੀ ਸਕੁਅਰ ਠੀਕ ਹੈ ਏ ਸੀ ਸਕੁਅਰ ਪਲੱਸ ਹੁਣ ਇਹ ਬੱਚੋ ਕੀ ਆ ਗਿਆ ਤੁਹਾਨੂੰ ਯਾਦ ਹੋਏਗਾ ਜਬਰ ਵਿੱਚ ਏ ਸਕੁਅਰ ਮਾਈਨਸ ਬੀ ਸਕੁਅਰ ਇਜ਼ ਇਕੁਅਲ ਟੂ ਏ ਪਲੱਸ ਬੀ ਇੰਟੂ ਏ ਮਾਈਨਸ ਬੀ ਸੋ ਈ ਡੀ ਮਾਈਨਸ ਈ ਸੀ ਈ ਡੀ ਮਾਈਨਸ ਈ ਸੀ ਇੰਟੂ ਈ ਡੀ ਪਲੱਸ ਈ ਸੀ ਏ ਸੀ ਸਕੁਅਰ ਪਲੱਸ ਈ ਸੀ ਕਿਹਦੇ ਬਰਾਬਰ ਹੈ ਬੱਚਿਓ ਈ ਸੀ ਬਰਾਬਰ ਹੈ ਬੀ ਈ ਦੇ ਸੋ ਇੱਥੇ ਲਿਖ ਦਿੱਤਾ ਬੀ ਈ ਈ ਡੀ ਪਲੱਸ ਬੀ ਈ ਅਤੇ ਈ ਡੀ ਮਾਈਨਸ ਈ ਸੀ ਕਿਹਦੇ ਬਰਾਬਰ ਹੈ ਈ ਡੀ ਮਾਈਨਸ ਈ ਸੀ ਸੀ ਡੀ ਦੇ ਬਰਾਬਰ ਹੈ ਸੋ ਇੱਥੇ ਸੀ ਡੀ ਆ ਗਿਆ ਸੋ ਈ ਡੀ ਪਲੱਸ ਬੀ ਈ ਕਿਹਦੇ ਬਰਾਬਰ ਹੋ ਗਿਆ ਈ ਡੀ ਪਲੱਸ ਬੀ ਈ ਇਹ ਬੀ ਡੀ ਦੇ ਬਰਾਬਰ ਹੋ ਗਿਆ ਸੋ ਇਹ ਆ ਗਿਆ ਤੁਹਾਡਾ ਏ ਸੀ ਸਕੁਅਰ ਪਲੱਸ ਬੀ ਡੀ ਇੰਟੂ ਸੀ ਡੀ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ ਆਹ ਬੱਚੇ ਹੁਣ ਹੋਰ ਚੌਥਾ ਸਵਾਲ ਕਰੀਏ ਇਨ ਦੀ ਫਿਗਰ ਏ ਬੀ ਇਜ਼ ਇਕੁਅਲ ਟੂ ਬੀ ਸੀ ਐਂਡ ਏ ਡੀ ਇਜ਼ ਪਰਪੈਂਡੀਕੁਲਰ ਟੂ ਸੀ ਬੀ ਪ੍ਰੋਡਿਊਸਡ ਏ ਡੀ ਪਰਪੈਂਡੀਕੁਲਰ ਟੂ ਸੀ ਬੀ ਪ੍ਰੋਡਿਊਸਡ ਪ੍ਰੂਵ ਦੈਟ ਏ ਸੀ ਸਕੁਅਰ ਇਜ਼ ਇਕੁਅਲ ਟੂ ਟੂ ਬੀ ਸੀ ਇੰਟੂ ਡੀ ਸੀ ਗਿਵਨ ਟ੍ਰੈਂਗਲ ਏ ਬੀ ਸੀ ਏ ਡੀ ਪਰਪੈਂਡੀਕੁਲਰ ਬੀ ਸੀ ਪ੍ਰੋਡਿਊਸਡ ਏ ਬੀ ਇਜ਼ ਇਕੁਅਲ ਟੂ ਬੀ ਸੀ ਨਿਸ਼ਾਨ ਲਗਾਤਾ ਨਾਓ ਏ ਸੀ ਸਕੁਅਰ ਇਜ਼ ਇਕੁਅਲ ਟੂ ਏ ਸੀ ਸਕੁਅਰ ਇਜ਼ ਇਕੁਅਲ ਟੂ ਏ ਡੀ ਸਕੁਅਰ ਜਮ੍ਹਾਂ ਡੀ ਸੀ ਸਕੁਅਰ ਏ ਡੀ ਸਕੁਅਰ ਜਮ੍ਹਾਂ ਡੀ ਸੀ ਸਕੁਅਰ ਸੋ ਡੀ ਸੀ ਕਿਹਦੇ ਬਾਰੇ ਡੀ ਬੀ ਜਮ੍ਹਾਂ ਬੀ ਸੀ ਸੋ ਏ ਡੀ ਸਕੁਅਰ ਜਮ੍ਹਾਂ ਬੀ ਸੀ ਜਮ੍ਹਾਂ ਡੀ ਬੀ ਹੋਲ ਸਕੁਅਰ ਏ ਡੀ ਸਕੁਅਰ ਜਮ੍ਹਾਂ ਬੀ ਸੀ ਸਕੁਅਰ ਜਮ੍ਹਾਂ ਡੀ ਬੀ ਸਕੁਅਰ ਜਮ੍ਹਾਂ ਟੂ ਡੀ ਬੀ ਬੀ ਸੀ ਏ ਡੀ ਸਕੁਅਰ ਜਮ੍ਹਾਂ ਡੀ ਬੀ ਸੀ ਐਡਜਸਟਮੈਂਟ ਕੀਤੀ ਥੋੜ੍ਹੀ ਜਿਹੀ ਇਹਨੂੰ ਇੱਧਰ ਲੈ ਆਉਂਦਾ ਬੀ ਸੀ ਸਕੁਅਰ ਇੱਧਰ ਲਿਖ ਦਿੱਤਾ ਜਮ੍ਹਾਂ ਟੂ ਡੀ ਬੀ ਬੀ ਸੀ ਏ ਡੀ ਸਕੁਅਰ ਜਮ੍ਹਾਂ ਡੀ ਬੀ ਸਕੁਅਰ ਏ ਡੀ ਸਕੁਅਰ ਜਮ੍ਹਾਂ ਡੀ ਬੀ ਸਕੁਅਰ ਇਹ ਕਿਹਦੇ ਬਰਾਬਰ ਏ ਬੀ ਸਕੁਅਰ ਸਕੁਅਰ ਏ ਬੀ ਸਕੁਅਰ ਜਮ੍ਹਾਂ ਬੀ ਸੀ ਸਕੁਅਰ ਜਮ੍ਹਾਂ ਟੂ ਡੀ ਬੀ ਬੀ ਸੀ ਏ ਬੀ ਕਿਹਦੇ ਬਰਾਬਰ ਹੈ ਬੀ ਸੀ ਦੇ ਬਰਾਬਰ ਹੈ ਸੋ ਬੀ ਸੀ ਸਕੁਅਰ ਲਿਖ ਦਿੱਤਾ ਜਮ੍ਹਾਂ ਬੀ ਸੀ ਸਕੁਅਰ ਜਮ੍ਹਾਂ ਟੂ ਡੀ ਬੀ ਬੀ ਸੀ ਬੀ ਸੀ ਸਕੁਅਰ ਟੂ ਬੀ ਸੀ ਸਕੁਅਰ ਟੂ ਬੀ ਸੀ ਸਕੁਅਰ ਹੋ ਗਿਆ ਬੀ ਸੀ ਸਕੁਅਰ ਬੀ ਸੀ ਸਕੁਅਰ ਟੂ ਬੀ ਸੀ ਸਕੁਅਰ ਹੋ ਗਿਆ ਜਮ੍ਹਾਂ ਟੂ ਡੀ ਬੀ ਬੀ ਸੀ ਸੋ ਇਹ ਟੂ ਬੀ ਸੀ ਸਕੁਅਰ ਟੂ ਬੀ ਸੀ ਕੋਮਨ ਲੈ ਲਿਆ ਟੂ ਬੀ ਸੀ ਕੋਮਨ ਲੈ ਲਿਆ ਸੋ ਬੀ ਸੀ ਜਮ੍ਹਾਂ ਡੀ ਬੀ ਸੋ ਦਿਸ ਬਿਕੋਜ਼ ਟੂ ਬੀ ਸੀ ਜਮ੍ਹਾਂ ਡੀ ਬੀ ਬੀ ਸੀ ਜਮ੍ਹਾਂ ਡੀ ਬੀ ਡੀ ਸੀ ਸੋ ਦਿਸ ਬਿਕਮਸ ਟੂ ਬੀ ਸੀ ਇੰਟੂ ਡੀ ਸੀ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ ਆਹ ਬੱਚੇ ਹੁਣ ਇੱਕ ਆਖਰੀ ਸਵਾਲ ਇਹਦਾ ਸੋ ਇਹ ਪੰਜ ਸਵਾਲ ਸੀ ਪਾਇਥਾਗੋਰਸ ਥਿਓਰਮ ਨਾਲ ਜੁੜੇ ਹੋਏ ਵੈਰੀ ਇੰਪੋਰਟੈਂਟ ਇਹਨਾਂ 'ਚੋਂ ਕੋਈ ਵੀ ਕਿਸੇ ਕਿਸਮ ਨਾਲ ਮਲਦਾ ਜੁਲਦਾ ਸਵਾਲ ਤੁਹਾਡੀ ਪੇਪਰਾਂ ਵਿੱਚ ਆ ਸਕਦਾ ਸੋ ਜਿੰਨੇ ਵੱਧ ਤੋਂ ਵੱਧ ਸਵਾਲਾਂ ਦੀ ਪ੍ਰੈਕਟਿਸ ਕਰੋਗੇ ਤੁਹਾਨੂੰ ਇਹਦੇ ਨਾਲ ਇਹਦਾ ਪੈਟਰਨ ਜਿਹੜਾ ਇੱਕ ਅੰਦਾਜ਼ਾ ਲੱਗ ਜਾਏਗਾ ਕਿ ਇਹ ਸਵਾਲ ਕਿਸੇ ਵੀ ਹੁੰਦੇ ਨੇ ਸੋ ਘੁੰਮਾ ਫਿਰਾ ਕੇ ਜਿੱਦਾਂ ਦਾ ਮਰਜ਼ੀ ਸਵਾਲ ਆ ਜਾਏ ਤੁਹਾਡੇ ਲਈ ਕਰਨਾ ਬੜਾ ਸੌਖਾ ਹੋ ਜਾਏਗਾ ਇਹ ਆਖਰੀ ਸਵਾਲ ਹੈ ਬੱਚਿਓ ਇਨ ਟ੍ਰੈਂਗਲ ਏ ਬੀ ਸੀ ਐਂਗਲ ਬੀ ਇਜ਼ ਇਕੁਅਲ ਟੂ 90 ਐਂਡ ਡੀ ਇਜ਼ ਦੀ ਮਿਡ ਪੁਆਇੰਟ ਆਫ ਬੀ ਸੀ ਡੀ ਇਜ਼ ਦੀ ਮਿਡ ਪੁਆਇੰਟ ਆਫ ਬੀ ਸੀ ਅਰਥਾਤ ਏ ਡੀ ਇਜ਼ ਅ ਮੀਡੀਅਨ ਪ੍ਰੂਵ ਦੈਟ ਏ ਸੀ ਸਕੁਅਰ ਇਜ਼ ਇਕੁਅਲ ਟੂ ਏ ਡੀ ਸਕੁਅਰ ਜਮ੍ਹਾਂ 3 ਸੀ ਡੀ ਸਕੁਅਰ ਗਿਵਨ ਟ੍ਰੈਂਗਲ ਏ ਬੀ ਸੀ ਐਂਗਲ ਏ ਬੀ ਸੀ 90 ਡਿਗਰੀ ਬੀ ਡੀ ਇਜ਼ ਇਕੁਅਲ ਟੂ ਡੀ ਸੀ ਬੀ ਡੀ ਇਜ਼ ਇਕੁਅਲ ਟੂ ਡੀ ਸੀ ਆਓ ਸ਼ੁਰੂ ਕਰੀਏ ਏ ਸੀ ਸਕੁਅਰ ਇਜ਼ ਇਕੁਅਲ ਟੂ ਏ ਬੀ ਸਕੁਅਰ ਜਮ੍ਹਾਂ ਬੀ ਸੀ ਸਕੁਅਰ ਏ ਸੀ ਸਕੁਅਰ ਇਜ਼ ਇਕੁਅਲ ਟੂ ਏ ਬੀ ਸਕੁਅਰ ਜਮ੍ਹਾਂ ਬੀ ਸੀ ਸਕੁਅਰ ਸੋ ਬੀ ਸੀ ਇਜ਼ ਇਕੁਅਲ ਟੂ ਬੀ ਡੀ ਜਮ੍ਹਾਂ ਡੀ ਸੀ ਬੀ ਡੀ ਜਮ੍ਹਾਂ ਡੀ ਸੀ ਸੋ ਏ ਬੀ ਸਕੁਅਰ ਬੀ ਡੀ ਸਕੁਅਰ ਡੀ ਸੀ ਸਕੁਅਰ ਜਮ੍ਹਾਂ ਟੂ ਡੀ ਬੀ ਟੂ ਬੀ ਡੀ ਸੀ ਡੀ ਏ ਬੀ ਸਕੁਅਰ ਜਮ੍ਹਾਂ ਬੀ ਡੀ ਸਕੁਅਰ ਏ ਬੀ ਸਕੁਅਰ ਜਮ੍ਹਾਂ ਬੀ ਡੀ ਸਕੁਅਰ ਏ ਡੀ ਸਕੁਅਰ ਸੋ ਆ ਗਿਆ ਏ ਡੀ ਸਕੁਅਰ ਜਮ੍ਹਾਂ ਸੀ ਡੀ ਸਕੁਅਰ ਜਮ੍ਹਾਂ ਬੀ ਡੀ ਇਜ਼ ਇਕੁਅਲ ਟੂ ਸੀ ਡੀ ਸੋ ਇੱਥੇ ਟੂ ਸੀ ਡੀ ਸੀ ਡੀ ਸੋ ਏ ਡੀ ਸਕੁਅਰ ਜਮ੍ਹਾਂ ਸੀ ਡੀ ਸਕੁਅਰ ਜਮ੍ਹਾਂ ਟੂ ਸੀ ਡੀ ਸਕੁਅਰ ਸੋ ਏ ਡੀ ਸਕੁਅਰ ਜਮ੍ਹਾਂ ਸੀ ਡੀ ਸਕੁਅਰ ਇੱਥੇ ਬੀ ਡੀ ਜਗ੍ਹਾ ਸੀ ਡੀ ਲਿਖ ਦਿੱਤਾ ਸੋ ਸੀ ਡੀ ਇੰਟੂ ਸੀ ਡੀ ਸਕੁਅਰ ਸੋ ਸੀ ਡੀ ਸਕੁਅਰ ਜਮ੍ਹਾਂ ਟੂ ਸੀ ਡੀ ਸਕੁਅਰ ਬਿਕਮਸ 3 ਸੀ ਡੀ ਸਕੁਅਰ ਸੋ ਦਿਸ ਇਜ਼ ਇਕੁਅਲ ਟੂ ਏ ਡੀ ਸਕੁਅਰ ਪਲੱਸ 3 ਸੀ ਡੀ ਸਕੁਅਰ ਐਂਡ ਦੈਟ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ ਸੋ ਬੱਚੇ ਬੜੇ ਸਿੱਧੇ ਪੱਧਰੇ ਸਵਾਲ ਸੀਗੇ ਥੋੜ੍ਹਾ ਜਿਹਾ ਬਸ ਦੇਖ ਕੇ ਬੰਦਾ ਸੋਚਦਾ ਜਿੰਨੇ ਨਹੀਂ ਕੀਤੇ ਹੁੰਦੇ ਉਹ ਘਬਰਾ ਜਾਂਦਾ ਪਰ ਜੇ ਸਵਾਲ ਤੁਸੀਂ ਇਸ ਤਰ੍ਹਾਂ ਦੇ ਜਿੰਨੇ ਕਰੋਗੇ ਉਹਨਾਂ ਤੁਹਾਡਾ ਅਭਿਆਸ ਹੋ ਜਾਏਗਾ ਅਤੇ ਤੁਹਾਨੂੰ
ਇਹੋ ਜਿਹੇ ਸਵਾਲਾਂ ਦੇ ਨਾਲ ਜੁੜੇ ਇੱਕ ਪੈਟਰਨ ਇੱਕ ਆਈਡੀਆ ਲੱਗ ਜਾਏਗਾ ਕਿ ਇਹ ਸਵਾਲ ਕਿਸ ਤਰ੍ਹਾਂ ਕੀਤੇ ਜਾਂਦੇ ਨੇ। ਸੋ ਪਹਿਲੇ ਵੀਡੀਓ ਵਿੱਚ ਵੀ ਅਸੀਂ ਕੁਛ ਇਸ ਤਰ੍ਹਾਂ ਦੇ ਸਵਾਲ ਪਾਏ ਸੀਗੇ, ਅਤੇ ਇਸ ਵੀਡੀਓ ਵਿੱਚ ਵੀ ਪੰਜ ਸਵਾਲ ਜਿਹੜੇ ਨੇ ਪਾਇਥਾਗੋਰਸ ਥਿਓਰਮ ਦੇ ਨਾਲ ਜੁੜੇ ਹੋਏ ਪਾਏ ਨੇ, ਅਤੇ ਇਸ ਤਰ੍ਹਾਂ ਦਾ ਸਵਾਲ ਦੇ ਆਉਣ ਦੀ ਵੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ। ਸੋ ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰ੍ਹਾਂ ਦੇਖੋ ਹੈ ਕਿੰਨੇ ਮਿੰਟ ਲੱਗੇ ਨੇ, ਥੋੜ੍ਹੇ ਮਿੰਟ ਹੀ 15-16 ਮਿੰਟ ਲੱਗੇ ਨੇ, ਇਹ ਤੁਸੀਂ ਇੱਕ ਵਾਰ ਦੇਖ ਕੇ ਸਾਰੇ ਸਵਾਲਾਂ ਦਾ ਅਭਿਆਸ ਕਰ ਲਵੋ। ਸੋ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ, ਰੱਬ ਰਾਖਾ।